ਬੇਅਦਬੀ ਦੇ ਵੱਡੇ ਵੱਡੇ ਗੱਲਾਂ ਤੁਸੀਂ ਕਰਦੇ ਹੋ 84 ਚ ਜੋ ਤੁਸੀਂ ਕੀਤਾ ਸਾਰੀ ਦੁਨੀਆ ਨੇ ਦੇਖਿਆ ਕਿ ਭਾਵੇਂ ਜਾਖੜ ਪਰਿਵਾਰ ਨੇ ਇਸ ਇਲਾਕੇ ਤੋਂ ਬਹੁਤ ਕੁਝ ਪਾ ਲਿਆ ਲੇਕਿਨ ਇਹਨਾਂ ਅਹੁਦਿਆਂ ਵਿੱਚ ਬੈਠ ਕੇ ਇਸ ਇਲਾਕੇ ਦੇ ਲੋਕਾਂ ਦੀ ਤਕਲੀਫਾਂ ਨੂੰ ਘਟਾਉਣ ਵਾਸਤੇ ਉਹਨਾਂ ਨੇ ਕੋਈ ਕਦਮ ਤਾਂ ਕੀ ਚੱਕਣਾ ਸੀ ਵਿਕਾਸ ਤਾਂ ਕੀ ਕਰਨਾ ਸੀ ਲੇਕਿਨ ਡਰਾ ਧਮਕਾ ਕੇ ਪਰਚੇ ਕਰਕੇ ਲੋਕਾਂ ਨੂੰ ਦਬਾ ਕੁਚਾਲ ਕੇ ਰੱਖਿਆ ਤੇ ਲੋਕੀ ਇਹਦੇ ਖਿਲਾਫ ਹੁਣ ਖੜੇ ਹੋ ਗਏ ਪਰ ਸਾਲ ਤੋਂ ਬਾਦਲ ਸਾਹਿਬ ਦੇ ਕੰਮਕਾਜ ਤੁਸੀਂ ਦੇਖੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਕੰਮਕਾਜ ਤੁਸੀਂ ਦੇਖੇ ਅਗਰ ਝੂਠੇ ਨਾਰੇ ਨਹੀਂ ਲਾਏ ਝੂਠੇ ਵਾਅਦੇ ਨਹੀਂ ਕੀਤੇ ਝੂਠੀ ਸੌਂ ਤਾਂ ਭੁੱਲ ਜਾਓ ਤਾਂ ਕਦੇ ਸਾਡੇ ਖਿਆਲ 'ਚ ਵੀ ਨਹੀਂ ਆਇਆ ਸਰ ਪ੍ਰਕਾਸ਼ ਸਿੰਘ ਬਾਦਲ ਦੇ ਕੰਮਕਾਜ 70 ਸਾਲ ਤੋਂ ਤੁਸੀਂ ਦੇਖੇ ਨੇ ਬਾਦਲ ਪਿੰਡ ਵੀ ਬਾਲਾ ਦੂਰ ਨਹੀਂ ਹੈਗਾ ਹਲਕਾ ਬਠਿੰਡਾ ਵੀ ਬਾਲਾ ਦੂਰ ਨਹੀਂ ਹੈਗਾ ਤੇ ਸੁਖਬੀਰ ਜੀ ਦਾ ਜਲਾਲਾਬਾਦ ਵੀ ਬਹੁਤ ਦੂਰ ਨਹੀਂ ਹੈਗਾ ਸਿੱਕਾ ਬੋਰ ਤੋਂ ਸਾਂਝੀ ਉਮੀਦਵਾਰ ਡਾਕਟਰ ਰਣਵਾ ਜੀ ਸਟੇਜ ਤੇ ਵਿਰਾਜਮਾਨ ਸਭੋ ਲੀਡਰ ਤੇ ਵਕਰ ਸਾਹਿਬਾਨ ਤੇ ਬਹੁਤ ਹੀ ਅਜ਼ੀਜ਼ ਇੰਨੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ ਗੱਜ ਕੇ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਮੈਂ ਸ਼ੁਕਰਾਨਾ ਕਰਦੀ ਹਾਂ ਕਿ ਸਾਡੇ ਪ੍ਰੋਗਰਾਮ ਲੇਟ ਹੋਣ ਦੇ ਬਾਵਜੂਦ ਤੁਸੀਂ ਬਹੁਤ ਹੀ ਪਿਆਰ ਦੇ ਨਾਲ ਤੁਸੀਂ ਸਾਰੇ ਇੱਥੇ ਬੈਠੇ ਹੋ ਤਾਂ ਤੁਸੀਂ ਸਾਰਿਆਂ ਨੇ ਮੇਰਾ ਮਾਣ ਵਧਾਇਆ ਤੇ ਦਿਨੋਂ ਤੁਹਾਡਾ ਸ਼ੁਕਰਾਨਾ ਧੰਨਵਾਦ ਤਾਂ ਤੁਹਾਡਾ ਇਸ ਗੱਲ ਦਾ ਵੀ ਜਿਵੇਂ ਡਾਕਟਰ ਰਣਵਾ ਸਾਹਿਬ ਨੇ ਦੱਸਿਆ ਕਿ ਸੁਖਬੀਰ ਜੀ ਨੇ ਬਹੁਤ ਵੱਡਾ ਮਾਣ ਤੁਸੀਂ ਬਖਸ਼ਿਆ ਜਦ ਆਸ਼ੀਰਵਾਦ ਦੇ ਕੇ ਲੱਖ ਤੋਂ ਵੀ ਵੱਧ ਵੋਟਾਂ ਨਾਲ ਤੁਸੀਂ ਇੱਥੇ ਕਾਮਯਾਬ ਕੀਤਾ ਸਾਡਾ ਪਰਿਵਾਰ ਅਹਿਸਾਨ ਫਰਾਮੋਸ਼ ਨਹੀਂ ਹੈਗਾ ਲੋਕਾਂ ਦੇ ਦਿੱਤੇ ਹੋਏ ਆਸ਼ੀਰਵਾਦ ਦਾ ਮੁੱਲ ਕੋਸ਼ਿਸ਼ ਕਰਦੇ ਆ ਕਿਉਂਕਿ ਸਾਡੇ ਵਾਸਤੇ ਆ ਤਕੜੀ ਇਹ ਗੁਰੂ ਨਾਨਕ ਸਾਹਿਬ ਦੀ ਤਕੜੀ ਤੋਂ ਘੱਟ ਅਹਿਮੀਅਤ ਨਹੀਂ ਰੱਖਦੀ ਇਹ ਤਕੜੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਜੇ ਲੋਕਾਂ ਨੇ ਇਸ ਤਕੜੀ ਨੂੰ ਵਿਸ਼ਵਾਸ ਦਿੱਤਾ ਹੈ ਤੇ ਬਾਬੇ ਨਾਨਕ ਦੀ ਤਕੜੀ ਦੇ ਨਾਲ ਉਹਨਾਂ ਦਾ ਵਿਸ਼ਵਾਸ ਦਾ ਮੁੱਲ ਉਸ ਤੋਂ 100 ਗੁਣਾ ਵੱਧ ਕਰਕੇ ਮੁੜਨਾ ਹੈ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਸਾਰਿਆਂ ਤੋਂ ਨਜ਼ਰ ਆ ਰਿਹਾ ਕਿ ਡਾਕਟਰ ਰਣਵਾ ਜੀ ਨਾਲ ਤੁਹਾਡਾ ਕਿੰਨਾ ਲਗਾਵ ਤੇ ਕਿੰਨਾ ਪਿਆਰ ਹੈ ਜਿੱਥੇ ਮੈਨੂੰ ਆ ਵੀ ਸਮਝ ਆ ਰਹੀ ਹੈ ਕਿ ਭਾਵੇਂ ਜਾਖੜ ਪਰਿਵਾਰ ਨੇ ਇਸ ਇਲਾਕੇ ਤੋਂ ਬਹੁਤ ਕੁਝ ਪਾ ਲਿਆ ਵੱਡੇ ਵੱਡੇ ਅਹੁਦੇ ਮਿਲ ਗਏ ਲੇਕਿਨ ਇਹਨਾਂ ਅਹੁਦਿਆਂ ਵਿੱਚ ਬੈਠ ਕੇ ਇਸ ਇਲਾਕੇ ਦੀ ਲੋਕਾਂ ਦੀ ਤਕਲੀਫਾਂ ਨੂੰ ਘਟਾਉਣ ਵਾਸਤੇ ਉਹਨਾਂ ਨੇ ਕੋਈ ਕਦਮ ਤਾਂ ਕੀ ਚੱਕਣਾ ਸੀ ਵਿਕਾਸ ਤਾਂ ਕੀ ਕਰਨਾ ਸੀ ਲੇਕਿਨ ਡਰਾ ਧਮਕਾ ਕੇ ਪਰਚੇ ਕਰਕੇ ਲੋਕਾਂ ਨੂੰ ਦਬਾ ਕੁਚਾਲ ਕੇ ਰੱਖਿਆ ਤੇ ਲੋਕੀ ਇਹਦੇ ਖਿਲਾਫ ਹੁਣ ਖੜੇ ਹੋ ਗਏ ਤੁਹਾਡੇ ਮਨ ਵਿੱਚ ਉਹ ਬੁਲਬਲਾ ਹੈਗਾ ਕਿ ਤੁਸੀਂ ਹੁਣ ਇਹੋ ਜਿਹੀ ਰਾਜਨੀਤੀ ਨਹੀਂ ਤੁਸੀਂ ਵਿਕਾਸ ਤੇ ਡਿਵੈਲਪਮੈਂਟ ਦੀ ਰਾਜਨੀਤੀ ਚਾਹੁੰਦੇ ਹੋ ਤੁਸੀਂ ਪਿਆਰ ਤੇ ਸਤਿਕਾਰ ਚਾਹੁੰਦੇ ਹੋ ਤੁਸੀਂ ਆਪਣੇ ਮਸਲੇ ਹੱਲ ਕਰਾਉਣਾ ਚਾਹੁੰਦੇ ਹੋ ਮੈਨੂੰ ਪੂਰੀ ਉਮੀਦ ਹੈ ਕਿ ਇੱਥੇ ਖੜੇ ਜਿੰਨੇ ਸਾਡੇ ਨੌਜਵਾਨ ਨੇ ਜਿੰਨੀ ਸਾਡੀ ਭੈਣਾਂ ਨੇ ਤੇ ਜਿੰਨੇ ਸਾਡੇ ਵੀਰ ਨੇ ਸਰ ਪ੍ਰਕਾਸ਼ ਸਿੰਘ ਬਾਦਲ ਦੇ ਕੰਮਕਾਜ 70 ਸਾਲ ਤੋਂ ਤੁਸੀਂ ਦੇਖੇ ਨੇ ਬਾਦਲ ਪਿੰਡ ਵੀ ਬਾਲਾ ਦੂਰ ਨਹੀਂ ਹੈਗਾ ਹਲਕਾ ਬਠਿੰਡਾ ਵੀ ਬਾਲਾ ਦੂਰ ਨਹੀਂ ਹੈਗਾ ਤੇ ਸੁਖਬੀਰ ਜੀ ਦਾ ਜਲਾਲਾਬਾਦ ਵੀ ਬਹੁਤ ਦੂਰ ਨਹੀਂ ਹੈਗਾ 70 ਸਾਲ ਤੋਂ ਬਾਦਲ ਸਾਹਿਬ ਦੇ ਕੰਮਕਾਜ ਤੁਸੀਂ ਦੇਖੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਕੰਮਕਾਜ ਤੁਸੀਂ ਦੇਖੇ ਕਦੇ ਝੂਠੇ ਲਾਰੇ ਨਹੀਂ ਲਾਏ ਝੂਠੇ ਵਾਅਦੇ ਨਹੀਂ ਕੀਤੇ ਝੂਠੀ ਸੌਂ ਤਾਂ ਭੁੱਲ ਜਾਓ ਤਾਂ ਕਦੇ ਸਾਡੇ ਖਿਆਲ 'ਚ ਵੀ ਨਹੀਂ ਆਇਆ ਕਿ ਅਸੀਂ ਗੁਰੂ ਦੀ ਇੰਨੀ ਵੱਡੀ ਬੇਅਦਬੀ ਕਰਕੇ ਝੂਠੀ ਸੌਂ ਖਾ ਲਈਏ ਲੇਕਿਨ ਜਿਹੜੇ ਲੋਕਾਂ ਨੇ ਝੂਠੀ ਸੌਂ ਖਾਧੀਆਂ ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਉਸ ਕਾਂਗਰਸ ਪਾਰਟੀ ਨੂੰ ਉਹਨਾਂ ਦੇ ਲੀਡਰਾਂ ਨੂੰ ਉਹਨਾਂ ਦੇ ਵਰਕਰਾਂ ਨੂੰ ਤਾਂ ਉਹਨਾਂ ਦੇ ਵੋਟਰਾਂ ਨੂੰ ਵੀ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਬੇਅਦਬੀ ਦੇ ਵੱਡੇ ਵੱਡੇ ਗੱਲਾਂ ਤੁਸੀਂ ਕਰਦੇ ਹੋ 84 ਚ ਜੋ ਤੁਸੀਂ ਕੀਤਾ ਸਾਰੀ ਦੁਨੀਆ ਨੇ ਦੇਖਿਆ ਚਲੋ ਤੁਸੀਂ ਭੁੱਲ ਗਏ ਤੁਸੀਂ ਫੇਰ ਉਸ ਪਾਰਟੀ ਨਾਲ ਲੱਗੇ ਲੇਕਿਨ 5 ਸਾਲ ਪਹਿਲੇ ਜਿਹੜੇ ਕਾਂਗਰਸੀਆਂ ਨੇ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਦਮਦਮਾ ਸਾਹਿਬ ਤਖਤ ਵੱਲ ਮੂੰਹ ਕਰਕੇ ਦਸਮ ਪਿਤਾ ਦੇ ਚਰਨਾਂ ਦੀ ਸੌ ਖਾਧੀ ਸੀ ਕਿ ਤੁਹਾਡੇ 4 ਹਫ਼ਤਿਆਂ 'ਚ ਨਸ਼ੇ ਵੀ ਮੁਕਤ ਕਰ ਦਾਂਗੇ ਘਰ ਘਰ ਨੌਕਰੀ ਵੀ ਦੇ ਦਾਂਗੇ ਕਿਸਾਨ ਦਾ ਕਰਜ਼ਾ ਮਾਫ ਤੇ 100 ਚੀਜ਼ਾਂ ਹੋਰ ਕੀਤੀਆਂ ਸੀਗੀਆਂ ਤੁਸੀਂ ਸਾਰਿਆਂ ਨੇ ਉਸ ਸਟੇਜ 'ਚ ਖੜ ਕੇ ਤੁਸੀਂ ਨਾਰੇ ਲਾਏ ਸੀ ਜਕਾਰੇ ਛੱਡੇ ਸੀ ਮੁੜ ਕੇ ਜਾ ਕੇ ਲੋਕਾਂ ਨੂੰ ਆਹੀ ਵਾਅਦੇ ਕਰਕੇ ਤੁਸੀਂ ਆਪ ਤੇ ਕਾਮਯਾਬ ਹੋ ਕੇ ਇੰਨੀ ਵੱਡੀ ਸਰਕਾਰ ਵੀ ਬਣਾਈ ਸੀ ਤੇ ਕੀ ਗੁਟਕਾ ਸਾਹਿਬ ਦੀ ਝੂਠੀ ਸੌ ਖਾਨੀ ਬੇਅਦਬੀ ਨਹੀਂ ਹੁੰਦੀ ਹੈ ਹੁੰਦੀ ਹੈ ਕਿ ਨਹੀਂ ਹੁੰਦੀ ਤੁਸੀਂ ਦੱਸੋ ਕਿਸੇ ਵੀ ਧਾਰਮਿਕ ਗ੍ਰੰਥ ਦਾ ਝੂਠਾ ਸੌ ਖਾਨਾ ਝੂਠੀ ਸੌ ਖਾਨਾ ਕਿਸੇ ਧਰਮ 'ਚ ਉਹ ਬੇਅਦਬੀ ਮੰਨੀ ਜਾਂਦੀ ਹੈ ਕਿ ਨਹੀਂ ਮੰਨੀ ਜਾਂਦੀ ਹੈ ਜੇ ਮੰਨੀ ਜਾਂਦੀ ਹੈ ਤੁਸੀਂ ਉਸ ਗੱਲ ਦੇ ਚਸ਼ਮਦੀਦ ਗਵਾਹ ਹੋ ਕਿ ਨਹੀਂ ਕਿ ਕਾਂਗਰਸੀਆਂ ਨੇ ਤੁਹਾਡੇ ਅੱਖਾਂ ਦੇ ਸਾਹਮਣੇ ਖਾਧੀ ਤੇ ਕਾਂਗਰਸੀਆਂ ਦੇ ਅੱਖਾਂ ਦੇ ਸਾਹਮਣੇ ਖਾਧੀ ਤੇ ਫੇਰ ਉਹਦੇ ਉੱਤੇ ਤੁਸੀਂ ਦੁਬਾਰਾ ਕਾਂਗਰਸ ਨੂੰ ਵੋਟ ਲਾ ਕੇ ਜਦ ਮੋਹਰ ਲਾਉਂਦੇ ਹੋ ਕਿ ਰੱਬ ਦੇ ਦਰਬਾਰ 'ਚ ਤੁਸੀਂ ਜਵਾਬਦੇਹੀ ਹੋਵੋਗੇ ਗੁਨਾਹਗਾਰ ਹੋਵੋਗੇ ਕਿ ਨਹੀਂ ਹੋਵੋਗੇ ਇਹ ਉਹਨਾਂ ਨੂੰ ਸੋਚਣ ਦੀ ਲੋੜ ਹੈ ਅੱਜ ਮੈਂ ਮਾਨ ਨਾਲ ਕਹਿ ਸਕਦੀ ਹਾਂ ਜੇ ਬਾਦਲ ਸਾਹਿਬ ਨੇ ਕਿਹਾ ਤੁਹਾਡੇ ਵੋਟਰਾਂ ਦੇ ਬਿੱਲ ਮਾਫ਼ ਕਰਾਂਗੇ ਤੇ ਫਿਰ ਪਾਵੇ ਹਜ਼ਾਰਾਂ ਕਰੋੜਾਂ ਲੱਗ ਗਏ ਵਿਰੋਧੀ ਕਹਿੰਦੇ ਰਹੇ ਝੂਠ ਮਾਰਦੇ ਨੇ ਬਾਦਲ ਸਾਹਿਬ ਨੇ ਮੋਟਰ ਦੇ ਬਿੱਲ ਕਿਸਾਨ ਦੇ ਮਾਫ਼ ਕੀਤੇ ਕਿ ਨਹੀਂ ਕੀਤੇ ਦੇਸ਼ ਵਿੱਚ ਕੋਈ ਵੀ ਹੋਰ ਸਰਕਾਰ ਹੈਗੀ ਕਿਸੇ ਕੋਨੇ ਦੇਸ਼ 'ਚ
जिन्हें किसान के मोटर के बिल माफ किए ने। साडे गवांड हरियाणा चे राजस्थान चे देश के किसे को किसे सरकार ने माफ किए ने किसान के मोटर के बिल। बादल जी दिन जो कहा करके दिखाया, जे कहा गरीबा दे बच्चा दे ढिड भरन वास्ते आटे दाल दी मैं सूद दवांगा। आही कांग्रेसी कहंदे सी झूठ मार दे खजाना खाली नहीं दे सकते, झूठ मार दे दिता की नहीं दिता, शगन दिता पेंशन दिता की नहीं दिता। आप भैणा बैठिया ने तुसी दसो शगन ते पेंशन तुहानू मिलदा सी कि नहीं, आटा दाल मिलदा सी कि नहीं, दिता भैणा कहंदियां ने दिता सी। करे झूठ भी बोलिया जो कहा वो करके दिखाया, बाबे नानक दी तकड़ी तो घट नहीं आ तकड़ी साडे वास्ते। अज मैनू इस गल का मान है सरदार सुखबीर सिंह बादल जिन्हां नूं तुसीं बहुत वड्डा एहसान कीता, बहुत वड्डा आशीर्वाद दे के इस इलाके तों, उहनां दे बादल साहब दे थले 25 साल काम ही नहीं कीता, लेकिन उस प्यो दा खून उहनां दे रगां च वी वगदा है। एक चीज बादल साहब ने कही सुखबीर जी नूं, काका जो मर्जी कही लेकिन लोकां नूं जवान दे के पिछे ना मुड़ी, क्योंकि श्रोमणी अकाली दल पंजाब ते पंजाबियां दी नुमाइंदी जथेबंदी है। अज थानूं कोई पुछे कि आ पंजा देख लो, ए पंजे दे सिंबल नूं दसो ए किथे दी सरकार है, पंजा देख के कोई कहूगा राजस्थान दी है, कोई कहूगा महाराष्ट्र दी, कोई कहूगा गांधी परिवार दी है की पार्टी। जे तुसी कमल दा फूल दिखा दो कहणगे मोदी दी है की हरियाणा दी है की, जे तुसी झाड़ू दिखा दो कहणगे दिल्ली दी है की केजरीवाल दी है की, लेकिन तकड़ी तुसी दुनिया चे किरुक दिखा दो चोन हार गए, हुन राजस्थान चले जाओ, हुन महाराष्ट्र चले जाओ, हुन किते होर चले जाओ, हारिए जितिए रहना थोड़े विच है, 5 साल फिर मुड़ के थोड़े कोल आना है। जे झूठे लारे वादे करांगे तुसी सानू मुंह नहीं लाना है, जिस करके मैं आज थानू बेनती कर दिया कि इस इलाके दा तुसी भविख बदलना है। डॉक्टर रिन्वा जी नूं कामयाब करो, मैं दावे नाल कह सकदी हां जिस तरह का आशीर्वाद तुसी सुखबीर जी नूं दित्ता है, मैनूं पता है नहरी पानी दी घाट किन्नी वड्डी समस्या हुंदी है। ਤੁਹਾਨੂੰ ਪਤਾ ਹੈ ਸੁਖਬੀਰ ਜੀ ਨੇ 13 ਨੁਕਤੀ ਪ੍ਰੋਗਰਾਮ ਚ ਵਾਅਦਾ ਕੀਤਾ ਹੈ ਕਿਸਾਨਾਂ ਵਾਸਤੇ, ਜਿੱਥੇ ਉਹਨਾਂ ਨੇ ਕਿਹਾ ਕਿ ਹਰ ਕਿਸਾਨ ਨੂੰ ਆਪਣੀ ਖੇਤੀ ਵਾਸਤੇ 10 ਰੁਪਏ ਲੀਟਰ ਡੀਜ਼ਲ ਘੱਟ ਦਿੱਤਾ ਜਾਊਗਾ। ਉਹਨਾਂ ਨੇ ਆਹ ਵੀ ਕਿਹਾ ਹੈ ਕਿ ਜਿਹੜੇ ਖੇਤਾਂ ਵਿੱਚ ਪਾਣੀ ਨਹੀਂ ਪਹੁੰਚਦਾ ਅੰਡਰਗਰਾਊਂਡ ਪਾਈਪਾਂ ਦੇ ਰਾਹੀਂ ਹਰ ਖੇਤ ਤੇ ਪਾਣੀ, ਜਿੱਥੇ ਉਹਨੇ ਆਹ ਵੀ ਕਿਹਾ ਕਿਉਂਕਿ ਇੱਥੇ ਮੈਂ ਦੇਖਦੀ ਬਹੁਤ ਸਾਰੇ ਫਲ ਲੱਗੇ ਹੋਏ ਨੇ, ਬਹੁਤ ਸਾਰੇ ਬਾਗ ਨੇ, ਦੁੱਧ ਦਾ ਫਲ ਦਾ ਸਬਜ਼ੀਆਂ ਦਾ MSP ਦਿੱਤਾ ਜਾਊਗਾ। ਸੁਖਬੀਰ ਜੀ ਨੇ ਆਹ ਵੀ ਵਾਅਦਾ ਕੀਤਾ ਹੈ ਕਿ ਹੁਣ ਆਪਾਂ ਦੇਖਿਆ ਕਿ ਕਿਵੇਂ ਨਰਮੇ ਵਿੱਚ ਗੁਲਾਬੀ ਸੁੰਡੀ ਦੀ ਬਿਮਾਰੀ ਕਰਨ ਕਿਸਾਨ ਦੇ ਫਸਲ ਦਾ ਕਿੰਨਾ ਵੱਡਾ ਨੁਕਸਾਨ ਹੋਇਆ। ਸੁਖਬੀਰ ਜੀ ਨੇ ਫੈਸਲਾ ਕੀਤਾ ਕਿ ਜੇ ਤੁਸੀਂ ਆਪਣੀ ਸਰਕਾਰ ਬਣਾਈ ਹਰ ਕਿਸਾਨ ਦੇ ਹਰ ਫਸਲ ਦਾ 50,000 ਰੁਪਏ ਪ੍ਰਤੀ ਏਕੜ ਦਾ ਬੀਮਾ ਕਰਾਇਆ ਜਾਊਗਾ ਸਰਕਾਰ ਵੱਲੋਂ, ਕੋਈ ਨੁਕਸਾਨ ਹੋ ਜਾਏ ਸਿੱਧੇ ਤੁਹਾਡੇ ਖਾਤੇ ਵਿੱਚ ਪੈਸਾ ਜਮ੍ਹਾਂ ਹੋਣਗੇ। ਹਰ ਪੱਖੋਂ ਲੋਕਾਂ ਦਾ ਬੋਝ ਤੁਹਾਡੇ ਕੰਧਿਆਂ ਤੋਂ ਲਾ ਕੇ ਆਪਣੇ ਕੰਧੇ ਸਰਕਾਰ ਤੁਹਾਡਾ ਬੋਝ ਲਾਊਗੀ। ਇਹਨਾਂ ਦੀ ਤਰ੍ਹਾਂ ਨਹੀਂ ਕਿ ਸਾਰੇ ਕਰਜ਼ੇ ਮਾਫ ਕਰ ਦਾਂਗੇ, ਸਾਰਿਆਂ ਨੂੰ ਨੌਕਰੀਆਂ ਦੇ ਦਾਂਗੇ। ਅੱਜ ਭੈਣਾਂ ਦਾ ਸਨਮਾਨ ਵਧਾਉਣ ਵਾਸਤੇ ਜੇ ਬਾਦਲ ਸਾਹਿਬ ਨੇ ਬਜ਼ੁਰਗ ਮਾਤਾ ਨੂੰ ਪੈਨਸ਼ਨ ਦਿੱਤਾ, ਬੱਚੀ ਨੂੰ ਸ਼ਗਨ ਦਿੱਤਾ, ਆਟਾ ਦਾਲ ਮਾਤਾ ਦੇ ਦਿਲ ਦੇ ਬਾਰੇ ਸੋਚਿਆ, ਜੇ ਬੱਚੇ ਭੁੱਖੇ ਪੇਟ ਸੌਂਦੇ ਨੇ, ਮੈਨੂੰ ਮਾਣ ਹੈ ਸੁਖਬੀਰ ਜੀ ਨੇ ਵੀ ਬਾਦਲ ਸਾਹਿਬ ਦੀ ਸੋਚ ਰੱਖਦੇ ਹੋਏ ਉਸ ਮਾਤਾ ਨੂੰ ਜਿਹੜੀ ਪਰਿਵਾਰ ਦੀ ਮਾਤਾ ਸਾਰੀ ਉਮਰ ਲਗਾ ਦਿੰਦੀ ਹੈ ਆਪਣੇ ਪਰਿਵਾਰ ਦੀ ਸੇਵਾ ਕਰਦੇ ਹੋਏ, ਕਦੇ ਕੁਛ ਮੰਗਦੀ ਨਹੀਂ ਹੈ, ਉਸ ਮਾਤਾ ਦਾ ਸਤਿਕਾਰ ਵਧਾਉਣ ਵਾਸਤੇ ਸੁਖਬੀਰ ਜੀ ਨੇ ਐਲਾਨ ਕੀਤਾ, ਜੇ ਤੁਹਾਡੀ ਤਕੜੀ ਦੀ ਸਰਕਾਰ ਤੁਸੀਂ ਬਣਾ ਕੇ ਦਿੱਤੀ ਫਿਰ ਹਰ ਮੁਖੀ ਮਾਤਾ ਦੇ ਖਾਤੇ ਵਿੱਚ ਹਰ ਮਹੀਨੇ 2,000 ਰੁਪਏ ਸਬਜ਼ੀ ਦੀ, ਤੇਲ ਦੀ, ਗੈਸ ਦੀ, ਹਰ ਤਰ੍ਹਾਂ ਦੀ ਕੀਮਤਾਂ ਆ ਮੋਦੀ ਸਰਕਾਰ ਕਿੱਥੇ ਅਸਮਾਨ ਤਾਈਂ ਪਹੁੰਚਾਈ ਜਾ ਰਹੀ ਹੈ, ਤੇ ਔਰਤਾਂ ਦਾ ਕੀ ਹਾਲ ਹੁੰਦਾ ਹੈ, ਕਿਵੇਂ ਤੁਸੀਂ ਆਪਣਾ ਗੁਜ਼ਾਰਾ ਕਰਦੇ ਹੋ। ਅੱਜ ਮਾਤਾ ਦੇ ਖਾਤੇ ਵਿੱਚ 2,000 ਹੋਣਗੇ ਤੇ ਮਾਤਾ ਆਪਣੇ ਲਾਡ ਚਾਦਰ ਪੂਰੇ ਕਰ ਸਕੂਗੀ, ਲੇਕਿਨ ਮੇਰੇ ਵੀਰਾਂ ਤੁਹਾਨੂੰ ਵੀ ਫਾਇਦਾ ਹੋਊਗਾ ਨਾ, ਮਾਤਾ ਤੁਹਾਡੇ ਤੋਂ ਮੰਗੂਗੀ ਤੇ ਬੱਚੇ ਤੁਸੀਂ ਤਾਂ 2-4 ਪੈਸੇ ਮਾਤਾ ਤੋਂ ਵੀ ਲੈ ਸਕਦੇ ਹੋ, ਕੱਲੇ ਪਿਓ ਤੇ ਨਿਰਭਰ ਨਹੀਂ ਰਹਿ ਜਾਓਗੇ, ਤਾਂ ਹਰੇਕ ਨੂੰ ਫਾਇਦਾ ਹੋਊਗਾ। ਇਸੇ ਤਰ੍ਹਾਂ ਨੌਜਵਾਨਾਂ ਵਾਸਤੇ ਵੀ ਸੁਖਬੀਰ ਜੀ ਨੇ ਇਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ 10 ਲੱਖ ਦਾ ਜਿਹੜਾ ਇਹਨਾਂ ਨੇ ਐਲਾਨ ਕੀਤਾ ਸਟੂਡੈਂਟ ਕਾਰਡ ਬਣੂਗਾ, ਜਿਹਦੇ ਕਰਕੇ ਆਪਣੀ ਪੜ੍ਹਾਈ ਚ ਖਰਚਾ ਕਰ ਲੈਣ ਜਾਂ ਨੌਕਰੀਆਂ ਲੱਗ ਜਾਣਗੀਆਂ, ਹੌਲੀ ਹੌਲੀ 10 ਸਾਲਾਂ ਚ ਲਾ ਦੇਣਗੇ। ਕਿਸੇ ਬੱਚੇ ਨੇ ਆਪਣੇ ਪੈਰਾਂ ਚ ਖੜ ਕੇ ਆਪਣਾ ਕੰਮ ਕਾਰ ਸ਼ੁਰੂ ਕਰਨਾ ਹੈ, ਫਿਰ ਸਰਕਾਰ ਵੱਲੋਂ ਬਿਨਾਂ ਵਿਆਜ ਦਾ 5 ਲੱਖ ਰੁਪਏ ਦਾ ਆਪਣੇ ਪੜ੍ਹੇ ਲਿਖੇ ਬੱਚਿਆਂ ਨੂੰ ਲੋਨ ਦਿੱਤਾ ਜਾਊਗਾ, ਤਾਂ ਕਿ ਉਹ ਆਪਣੇ ਪੈਰਾਂ ਚ ਖੜ ਕੇ ਆਪਣਾ ਮਾੜਾ ਮੋਟਾ ਦੁਕਾਨ ਜੋ ਮਰਜ਼ੀ ਖੋਲਣਾ ਚਾਹੁੰਦੇ, ਕੋਈ ਬੱਚੀ
आपकी बुटीक खोलना चाहती है, कोई बच्चा आपका दुकान, कोई कोचिंग सेंटर, जो तुम खोलना चाहते हो, थोड़ा पैरों से खड़ा करने वास्ते थोड़ी सरकार थोड़ी बाह फड़ूगी। थोड़े सारे दे इलाज वास्ते 10 लाख का जिते इलाज डॉक्टर रेनवा साहब ने दसिया कि जिम्मे हर जिले में मेडिकल कॉलेज ते हस्पताल बनाया जाऊगा। प्रधानमंत्री अनाउंस करके गए सी जी ते ओप साडे मैनिफेस्टो च होगा हरेक च, लेकिन खुशी दी गल आ है कि जिन्ने पंजाब दे कॉलेज यूनिवर्सिटी मेडिकल कॉलेज सारे दे विच 33% सीटा सरकारी स्कूल च पढ़ने वाले बच्चिया वास्ते रिजर्व हो गया, ताकि गरीब का बच्चा भी डॉक्टर ते इंजीनियर बने। 10 लाख का हर परिवार का सेहत का बीमा कराया जाऊगा, प्राइवेट चेक कराओ, सरकारी चेक कराओ, ऑपरेशन कराओ, दवाई खरीदो, 10 लाख का ही खर्चा करके अपनी सेहत का ध्यान रखो, वो सारे पैसे सरकार वालों बीमा कंपनी देते जाएंगे। 400 यूनिट बिजली हर परिवार का माफ किया जाऊगा, कोई जात पात नहीं, कोई बिरादरी नहीं, हर घर का हर परिवार का 400 यूनिट प्रति महीने माफ किया जाऊगा, थोड़े बिजली का भी बोझ कटूंगा। 1 लाख सरकारी भर्तियां हो गया जिन्हें बच्चों 50% नौकरियां बच्चियां वास्ते ते बीबियां वास्ते रिजर्व कीतियां जाएंगी, ते 10 लाख प्राइवेट नौकरियां का इंतजाम किया जाऊगा, कानून बनाया जाऊगा पंजाब से जिन्हें भी प्राइवेट कारखाने ने उद्योग ने सरकारी और प्राइवेट हो सारे 75% नौकरियां पंजाब के बच्चों वास्ते लाजमी रिजर्व कीतियां जाएंगी, ताकि साडे पंजाब के बच्चों पहली तौर से मौके दिए जाए। मैं आही कह सकती हूँ जिन्हें भी साडे मैनिफेस्टो च ते मैनू आ भी पता है सुखबीर जी, जेड़ा भी बॉर्डर का इलाका है वो चाहते हो ना वास्ते वख मैनिफेस्टो होए, ताकि उस इलाके के डेवलपमेंट वास्ते हर जिले के नाल हर हल्के के नाल उन्हां दा अपना निजी वादा होगा कि 5 साल बाद मुड़के थोड़े तो वोटा ताही मंगागा जे मैं थोड़े इत्थे लिखे हुए मैं वादे पूरे करा। इत्थे इंडस्ट्री आए, इंडस्ट्री करके रोजगार भी पैदा होए, इत्थे दी इकोनॉमी भी वधे, हर पक्षों इस निशाने दे नाल ते जब पढ़िया लिखिया एक उम्मीदवार डॉक्टर रिन्वा वर्गा जिहड़े तुहाडे पिंड पिंड दी तकलीफ जानदा है, हर वर्ग दी तकलीफ जानदा, वादा दा सुखबीर जी दा डॉक्टर रिन्वा जी दा जब साथ हो जाऊगा ते तुहाडे खब्बे ते सच्ची इस इलाके दे विकास च दुगना पल आऊगा। एक जागड़िया दी तरह नहीं कि ओहदे च रह जाओ ओहदे च बैठे रहो, आपने आप नु उपर ते उपर लै जाओ ते लोकी बेचारे थले उठे दबले कुचे दबा के रखो कले थोनू देखन लायक हो जान। मैं विश्वास ते ला सकदी हां डॉक्टर रिन्वा जी परिवार दे मेंबर दी तरह ते बहुत वड्डा मान तुसी सुखबीर जी नु बख्शा, उस तरह तकड़े होके डॉक्टर रिन्वा जी नु कामयाब कराओ वे जिवें इन्हां ने कहा। ए जाखड़ा जूटा दे जोर जबर ते ए तां भुलाई देंगे, इन्हां नु तां भज्जे नहीं देंगे। मैं भी कहंदी हां, मैं तो सुखबीर जी नु बेनती कीती है, सुखबीर जी विक्रम को कोई ओहदा ना दियो, कले 6 महीने वास्ते ओनू होम मिनिस्टर इस करके बना दियो कि पिंड पिंड जाके अपने वर्करा नु पुछे किन्ने जोर ते बोले, एक अफसर एक एक लीडर दा बनना होवे नाल हिसाब किताब करन, ताकि गां तो सारे जने सचेत रह जान कि झूठे परचे झूठे दावे झूठी लाठा ए नहीं चल सकदी, जोर ते जबर दी राजनीति नहीं, असी विकास भाईचारे शांत ते अमन शांति दी राजनीति पंजाब दे लोकी चाहुंदे ने। सो थोड़े सारे के इतिहास वास्ते मैं बहुत बहुत धन्यवाद करती हाँ, विश्वास दिलानी हाँ कि थोड़े को कले एक सुखबीर जी मुख्यमंत्री नहीं ते रिन्वा जी MLA नहीं होंगे, मैं आ भी दे थोड़ी तीजी थोड़ी भैन भी होगी, क्योंकि जे मेरा मान रखोगे आ दोनों नु तुसी काम सुखबीर जी ते रिन्वा साहब दोनों नु तुसी कामयाब करोगे ते मैं वोट पाके ते थोड़ी भैन भी थोड़े विकास वास्ते कोई कसर नहीं छड्डूगी। बहुत बहुत धन्यवाद।